देखो जी, ए फार्म नूं रस्ता जा रहे हैं जी। माशाल्लाह उन्होंने बड़े गुलाब शुलाब लगाए हुए हैं, तो असं इतने रुक के चलो कि व्यू दिखा दीजिए थोड़े फार्म वाले पास जी सड़क जा रही है। नाल अमरूदा के बाग है जी, बिल्कुल बड़े VIP। चलो जी अगे चलने जी। अस्सलाम वालेकुम जी, उम्मीद है कि तुम सारे ठीक हो गए। मैं थोड़ा अपना गिल साहब, तो अज असी थोड़े वास्ते एक नया व्लॉग लेके आए हैं जी। अज असी तुम दिखाने हैं जी अपने इलाके का एक छोटा जिहा खूबसूरत जिहा एक फार्म, गायें भैंसा वाला मतलब कि गावों का एक फार्म है। तो मैं कि चलो तुम्हें भी विजिट करवा दीए, तो आओ जी दिखाने हैं जी तुम। असी हुण फार्म में इंटर हो गए हैं जी, तो भाई और कोल इजाजत इजूजत ली है। उन्होंने फिर अपने वड्डे भाई नाल पुछया भी यार की वीडियो बना दी है ना बना दी है, लेकिन उन्होंने इजाजत दे दी है। तो आओ तुम दिखाने हैं जी गावों मजा फार्म वगैरह, तो वो बिल्डिंग शिल्डिंग है वो। ए देखो जी, ए पिछे फार्म वगैरह है सारा, और जगह वगैरह ए पिछे, ए देखो ए पिछे गावं शावं मतलब कि वो पट्ठे छट्ठे खा रही है। ए देखो बड़ा VIP माहौल शोल है, लेकिन ना बारिश बुरिश की वजह तो कीचड़ कुचड़ बने हुए। ए पिछे गावं हो गया, सामने पिछे वो गेट का वो एंट्रेंस हो गया। तो आओ हूँ ए देखो जी, ए गावं वगैरह खा रही हैं पट्ठे छट्ठे मेरे नाल ही पिछे। मैं तो उन्होंने हम बैक कैमरे दिखाना है जी सारी। अच्छा जी, तो यह देखो भी गावं शावं खड़िया है, यह उन्होंने बिल्डिंग वगैरह जिदा की मतलब कि कंस्ट्रक्शन की हुई है, वो थले उन्होंने सारा सिस्टम वगैरह बनाया हुआ है। तो आओ जरा दिखाने, तो सारी खाना शाना कि देर तक मतलब कि दिन च कितनी बारी खाते हैं, खाना शाना कि बारी खाते मतलब कि पट्ठे छट्ठे है दो तीन बारी, तो दुध वगैरह इन्हों का सुबह शाम। चलो माशाल्लाह, उस अलावा भी कोई खुराक शुराक पैंदे भी है कोई नहीं है वंडा है खुराक। अच्छा मंडा वगैरह, तो ये पखा वगैरह है बलोर, ये गर्मी है गर्मी वास्ते। चलो माशाल्लाह जी बिल्कुल। तो कितनी है गावां है तकरीबन इत्थे? 35-40 हैं तकरीबन गाय, 35-40 गावां हैं जी इत्थे माशाल्लाह। चलो ठीक है, बस यही सिस्टम होंदा है कि बस इन्हां दी परवरिश करना, इन्हां नूं वड्डा शंडा पाना, ये वो, उस तों बाद दुध चोण वास्ते वो मशीन जी। चलो माशाल्लाह ठीक हो गया जी, आओ जी तुहानूं विजिट करवाने हैं जी। ए देखो माशाल्लाह गावं अपना चारा वगैरह खा रही हैं जी। ए देखो विजिट करवाने हैं तुहानूं, माशाल्लाह सोहणियां गावं जी। तुहानूं पसंद आएगी साडी वीडियो, सबसक्राइब तो लाइक लाजमी कर देना जी। ए देखो कहिंदे जी 35-40 गावं हैगियां माशाल्लाह उन्हां दी। ए देखो इधर इन्हां दा सिस्टम वगैरह, ये देखो नाल उन्होंने खान टोकन वगैरह नंबर वगैरह भी लाए हुए हैं उन्होंने खान पर गावों के, और देखो येलो कलर दे विच। ए देखो एदा नंबर मेरे ख्याल पता नहीं लगा हुआ, नहीं एदा नहीं लगे, एदा वेखो जी 20 नंबर। ए देखो जी माशाल्लाह सोहनिया गावें जी। ए पर देखो जी बच्चे वगैरह ये वो सारे अगे पिछे, मैं आखिया तुम अच्छ जरा ना गावों के पाने का विजिट करवा दी। ए देखो बिल्कुल सफेद किन्नी प्यारी है मेरी माशाल्लाह गावें की। देखो ए उत्ते बलोर वगैरह लगी हुई है, ये उत्ते शेड वगैरह बने हुए हैं जे तो थले खड़िया वगैरह हो गई, नाल ही उन्होंने ग्रिल शिल लगी हुई है, इतने चारा शारा डाल दिया जी। ए देखो चलो जी इस बात लै चलने भी ये दुध शुद्ध किमें चोईदा है, तो पानी शानी भी इतने ही है होदी दे विच। अच्छा अच्छा वह भरे होदी माशाल्लाह, वह भरे इन्होंने होदी शोदी बनाई हुई है जी पानी शानी वास्ते, वह सेंटर के भी हैगी। तो ए अच्छा बच्चे वास्ते होती है जी, ये छोटी ए बच्चे। अच्छा एक उस साइड पर भी होगी, ठीक नहीं जी माशाल्लाह बिल्कुल बड़ा ज़बरदस्त माहौल है जी। ए फैन शैन हो गए, माशाल्लाह ए जी वो सर्किट वगैरह लगे हुए हैं जी, पखे शखे का पखे की आवाज इधर है कि VIP माहौल शो गावें शावं हो गई। ए जी मोटर चलाती उन्होंने होदी वास्ते, ए पानी आ रहा जी होदी जगह ये पानी शानी पी दिया जी। इधर भी है जी, ये पखे सिर्फ गर्मियों में चला। चलो इस टाइम ये कनैक्शन बंद होना। चलो ए फैन लगे हुए जी बड़े जबरदस्त,
ਜਦੋਂ ਗਰਮੀਆਂ ਤੇ ਆਈ ਮੀਨ ਇੱਥੇ ਤਾਂ ਇਹਨਾਂ ਨੂੰ ਹਵਾ ਦੀ ਲੋੜ ਹੁੰਦੀ ਹੈ ਮੇਰੇ ਕੋਲ ਜਾਨਵਰਾਂ ਵਾਸਤੇ। ਤੇ ਆਓ ਜੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਮਸ਼ੀਨ ਜਿਹੜੀ ਨਾਲ ਇਹ ਦੁੱਧ ਸ਼ੁੱਧ ਧੋਂਦੇ ਹੈਗੇ। ਅਤੇ ਇਹ ਇੱਧਰ ਇਹਨਾਂ ਦਾ ਵੰਡਾ ਛੰਡਾ ਖੁਰਾਕ ਸ਼ੁਰਾਕ ਪਈ ਹੈਗੀ ਜੀ। ਇਹ ਨਾਲ ਗਰਾਸੀ ਪਲਾਟ ਵਗੈਰਾ ਵੀ ਬਣਾਇਆ ਹੋਇਆ ਉਹਨਾਂ ਨੇ, ਇਹ ਨਾਲ ਛੋਟੀ ਜਿਹੀ ਇੱਕ ਮਸ਼ੀਨ ਵੀ ਰੱਖੀ ਹੋਈ ਹੈ ਰਾਸ਼ਾ ਵਾਸਤੇ। ਇੱਧਰ ਚਲੇ ਜਾਈਏ ਜੀ, ਇਹ ਵੀ ਇੱਧਰ ਵੀ ਪਾਣਾ ਛਾਣਾ ਹੈ ਜੀ। ਇਹ ਦੇਖੋ ਇਹ ਵੀ ਮੇਰਾ ਮਾਹੌਲ ਸ਼ੋਲ ਵੀ ਆਈ ਪੀ ਆ, ਦੇਖ ਲਓ ਜੀ ਇਹ ਬਿਲਡਿੰਗ ਹੈਗੀ ਜੀ ਪਾਣੀ ਦੀ। ਇੱਧਰ ਨਾਲ ਉਹਨਾਂ ਨੇ ਬੱਕਰੀਆਂ ਸ਼ਕਰੀਆਂ ਵੀ ਰੱਖੀਆਂ ਹੋਈਆਂ ਬੜੀਆਂ ਵੀ ਆਈ ਪੀ ਚਿੱਟੀਆਂ। ਇਹ ਦੇਖੋ ਇਹ ਮੇਮੇ ਛੇਮੇ ਬੈਠੇ ਹੈਗੇ ਜੀ। ਇਹ ਵੇਖੋ ਜੀ ਮੈਂ ਆਪਣੇ ਭਰਾਵਾਂ ਵਾਸਤੇ ਜਿਤਨਾ ਹੋ ਸਕਦਾ ਜੀ ਕਰ ਰਹੇ ਹਾਂ, ਨਾਲ ਇਹ ਬਛੜੇ ਵੀ ਉਹਨਾਂ ਦੇ। ਇਹ ਦੇਖੋ ਇਹ ਬਛੜੇ ਖੜ੍ਹੇ ਆ ਜੀ, ਛੋਟੇ ਬੱਚੇ ਖੇਡਦੇ ਮਾਸ਼ਾ ਜੀ। ਚਲੋ ਜੀ ਇਹ ਹੋ ਗਿਆ ਜੀ, ਆਓ ਜੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਜਿਹਦੇ ਨਾਲ ਇਹ ਦੁੱਧ ਵਗੈਰਾ ਕੱਢੀਦਾ, ਮਤਲਬ ਕਿ ਉਹ ਹੈਗਾ ਇਹ ਮਸ਼ੀਨ ਹੈਗੀ ਜੀ ਜਿਹਦੇ ਨਾਲ ਇਹਨਾਂ ਦਾ ਦੁੱਧ ਸ਼ੁੱਧ ਕੱਢੀਦਾ ਮੇਰੇ ਖਿਆਲ। ਇਹ ਗਾਂ ਨੂੰ ਮੇਰੇ ਖਿਆਲ ਇੱਥੇ ਲਿਆ ਕੇ ਅਤੇ ਮਸ਼ੀਨ ਇੱਥੇ ਫਿਕਸ ਹੈਗੀ ਜੀ। ਇਹ ਉਹਦੇ ਉਹ ਪੰਪ ਸ਼ੰਪ ਹੈਗੇ, ਇਹ ਦੇਖੋ ਇਹ ਪੰਪ ਹੈਗੇ ਜਿਹੜੇ ਜੀ ਇਹ ਉਹਨਾਂ ਦੇ ਥਣਾਂ ਨਾਲ ਲਾਈਦੇ ਆ, ਅਤੇ ਉਸ ਤੋਂ ਬਾਅਦ ਇਹ ਮਸ਼ੀਨ ਫਿਰ ਚੱਲੀਦੀ ਹੈ ਅਤੇ ਉਹ ਦੁੱਧ ਸ਼ੁੱਧ ਕੱਢਦੀ ਹੈ। ਮੇਰੇ ਖਿਆਲ ਜਦੋਂ ਤੱਕ ਮੈਨੂੰ ਨਜ਼ਰ ਆ ਰਿਹਾ ਵੀ ਇਹ ਉਹਨਾਂ ਨੇ ਫਰੇਮ ਜਿਹਾ ਬਣਾਇਆ ਹੋਇਆ, ਗਾਂ ਨੂੰ ਇੱਥੇ ਲਿਆ ਕੇ ਖੜ੍ਹਾ ਕਰਦੇ ਆ ਅਤੇ ਇੱਥੇ ਹੀ ਐਵੇਂ ਨੂੰ ਸੈੱਟ ਕਰਦੇ ਆ ਕਿ ਗਾਂ ਨੂੰ ਲਿਆ ਕੇ। ਬਾਹਰ ਵਾਲਾ ਜਦੀਦ ਸਿਸਟਮ ਤਾਂ ਨਹੀਂ ਹੈ, ਉੱਥੇ ਤਾਂ ਹਰ ਗਾਂ ਦੇ ਥੱਲੇ ਮਸ਼ੀਨ ਲੱਗੀ ਹੁੰਦੀ ਹੈ। ਅਤੇ ਇਹ ਦੇਖੋ ਜੀ ਇਹ ਮਸ਼ੀਨ ਹੈ ਜੀ ਜਿਹਦੇ ਨਾਲ ਦੁੱਧ ਸ਼ੁੱਧ ਕੱਢੀਦਾ। ਇਹ ਪਿੱਛੇ ਉਹਦਾ ਐਵੇਂ ਕੰਪਰੈਸਰ ਵਗੈਰਾ ਲੱਗਾ ਹੋਇਆ ਜੀ ਵੱਡਾ, ਜਿਹੜਾ ਸੈਕਸ਼ਨ ਕਰਦਾ ਸਾਰਾ ਕੁਛ। ਅਤੇ ਮਸ਼ੀਨ ਇੱਥੇ ਫਿਕਸ ਹੈ ਜੀ। ਹਾਂਜੀ ਹਾਂਜੀ ਬਿਲਕੁਲ ਜੀ। ਇਹ ਵੇਖੋ ਨਾ ਸਾਰਾ ਕੁਛ ਓਕੇ ਹੋ ਕੇ ਜਾ ਰਿਹਾ। ਉਹ ਉੱਧਰ ਨਵੇਂ ਨਾ ਉਹ ਸੈਟਿੰਗ ਹੈ ਭਾਈ, ਮਤਲਬ ਕਿ ਉਹ ਬਿਜਲੀ ਆ ਰਹੀ ਇੱਧਰ ਤਾਰ, ਇਹਨੂੰ ਕਨੈਕਸ਼ਨ ਆ ਰਿਹਾ। ਇੱਥੇ ਇਹ ਨਿੱਪਲ ਲੈਣ ਪਈਆਂ ਜੀ, ਇਹ ਦੇਖੋ ਤੁਹਾਨੂੰ ਦਿਖਾ ਦਿੰਦੇ ਜ਼ਰਾ ਸਹੀ ਤਰ੍ਹਾਂ। ਇਹ ਉਹ ਨਿੱਪਲ ਲੈਣ ਜੀ, ਇਹ ਦੇਖੋ ਜ਼ਰਾ ਅੰਦਰ ਇਹਦੇ ਵਿੱਚ ਸਕਸ਼ਨ ਹੁੰਦੀ ਹੈ, ਇਹ ਥਣਨ ਲਾ ਦਿੰਦੇ ਆ ਜੀ, ਉਸ ਤੋਂ ਬਾਅਦ ਇਹ ਦੁੱਧ ਖੁਦ ਬਖੁਦ ਹੀ ਕੱਢ ਲੈਂਦੀ ਹੈ। ਇਹ ਦੇਖੋ ਜੀ ਇਹ ਨਾਲ ਉਹ ਸੈਕਸ਼ਨ ਦਾ ਪ੍ਰੈਸ਼ਰ ਵਗੈਰਾ ਵੀ ਦੱਸਦੇ ਆ, ਦੇਖੋ ਸੈਕਸ਼ਨ ਦਾ ਪ੍ਰੈਸ਼ਰ ਵਗੈਰਾ ਮਤਲਬ ਕਿ ਕਿਤਨੀ ਸੈਕਸ਼ਨ ਦਾ ਪ੍ਰੈਸ਼ਰ ਹੈ, ਮਤਲਬ ਕਿ ਸੱਕ ਕਰਨ ਦਾ ਪ੍ਰੈਸ਼ਰ ਵਗੈਰਾ। ਇਹ ਮੇਰੇ ਖਿਆਲ ਦੋ ਪੁਆਇੰਟ ਹੈਗੇ ਮੇਰੇ ਖਿਆਲ, ਇੱਕ ਟਾਈਮ ਇਹ ਦੋ ਗਾਵਾਂ ਲੱਗ ਜਾਂਦੇ ਜੀ, ਇੱਕ ਗਾਂ ਇੱਧਰ ਲੱਗ ਜਾਂਦੀ ਹੈ ਇਸ ਸਾਈਡ 'ਤੇ, ਇੱਕ ਗਾਂ ਇਸ ਸਾਈਡ 'ਤੇ ਲੱਗ ਜਾਂਦੀ ਹੈ। ਫਿਰ ਇੱਕ ਦਫਾ ਤੁਹਾਨੂੰ ਵਿਜ਼ਿਟ ਕਰਵਾ ਦੇਣੇ ਜਿਸ ਭਾਈ ਨੇ ਨਹੀਂ ਵੇਖੀ ਹੋਣੀ ਮਸ਼ੀਨ। ਅਤੇ ਇਹ ਦੇਖੋ ਇਸ ਮਸ਼ੀਨ ਨਾਲ ਗਾਂ ਦਾ ਦੁੱਧ ਚੋਈਦਾ ਜੀ, ਇਹ ਮਸ਼ੀਨ ਹੈ ਉਹ। ਅਤੇ ਇਹ ਨਿੱਪਲ ਹੈ, ਅਤੇ ਇਹ ਵੱਡੇ ਐਵੇਂ ਨੋਕੇ ਨਾਲ ਬਾਲਟੀ ਜਿਹੀ ਹੈ ਜਿਹਦੇ ਵਿੱਚ ਬਾਊਲ ਹੈ, ਉਹਦੇ ਵਿੱਚ ਮਤਲਬ ਸਾਰਾ ਦੁੱਧ ਇਕੱਠਾ ਹੋ ਜਾਂਦਾ। ਇੱਧਰ ਇਹਨਾਂ ਦੀ ਕੋਈ ਹਦਾਇਤ ਵੀ ਲਿਖੀ ਹੋਈ ਹੈ ਛੋਟੀ ਜਿਹੀ ਹੈ। ਚਲੋ ਜੀ ਹੁਣ ਦਿਖਾਤੀ ਜੀ ਤੁਹਾਨੂੰ ਅਸੀਂ ਕਿ ਦੁੱਧ ਸ਼ੁੱਧ ਕਿਵੇਂ ਚੋਈਦਾ। ਇੱਥੇ ਨਾਲ ਟੂਟੀ ਵੀ ਲੱਗੀ। ਇਸ ਤੋਂ ਬਾਅਦ ਜੀ ਇਹ ਉਹਨਾਂ ਦਾ ਮੇਰੇ ਖਿਆਲ ਹੈ ਗਾਂ ਭੈਂਸਾਂ ਦਾ ਉਹ ਹੈ ਪਿਆ ਚਾਰਾ ਵਗੈਰਾ ਬਣਾਈਦਾ, ਇਹ ਟੋਕੇ ਵਾਲੀ ਮਸ਼ੀਨ ਕਹਿੰਦੇ ਆ ਇਹਨੂੰ, ਉਹ ਲੱਗੀ ਹੋਈ ਆ। ਇਹ ਘਾਸ ਵਗੈਰਾ ਪਿਆ ਅਤੇ ਉਹ ਸਾਰੀ ਉਹ ਜਿਹੜੀ ਨਿੱਕੀ ਦੀ ਮਸ਼ੀਨ ਪਈ ਉਹ ਕਿਹੜੀ ਸ਼ਾਦੀ ਹੈ? ਅੱਛਾ ਪੱਠੇ ਵੱਢਣ ਵਾਲੀ ਮਸ਼ੀਨ 'ਚ ਆ ਜਾਓ ਜੀ, ਇੱਧਰ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਕ ਪੱਠੇ ਵੱਢਣ ਵਾਲੀ ਮਸ਼ੀਨ ਪਈ ਹੈਗੀ, ਇਹ ਦੇਖੋ ਜੀ ਇਹ ਉਹ ਮਸ਼ੀਨ ਹੈ ਜਿਹੜੀ ਐਵੇਂ ਪੱਠੇ ਵੱਢਣ ਵਾਲੀ ਹੈ, ਇਹ ਵੀ ਰੱਖੀ ਹੋਈ ਹੈ ਸਾਰੇ। ਇਸ ਨਾਲ ਪੱਠੇ ਛੱਠੇ ਵੱਜੀ ਗਈ ਆ, ਪਿੱਛੇ ਉਹਦਾ ਛੋਟਾ ਜਿਹਾ ਪੀਟਰ ਜਿਹਾ ਲੱਗਾ ਹੋਇਆ ਜੀ, ਇਹਨੂੰ ਸਟਾਰਟ ਕਰ। ਤੁਸੀਂ ਯੂਜ਼ ਕਰਦੇ ਕਿੰਨੀ ਕੁ ਦੇਰ 'ਚ, ਮਤਲਬ ਕਿੰਨੇ ਪੱਠੇ ਵਾੜ ਲੈਂਦੀ ਹੈ? 5-10 ਮਿੰਟ ਹੈ ਜਿਹੜਾ ਪੱਠਿਆਂ ਦਾ ਵੱਢੀ ਜੀ। ਅੱਛਾ ਇੱਕ ਰੇੜਾ ਪੱਠਿਆਂ ਦਾ 5-10 ਮਿੰਟ 'ਚ ਵਾੜ ਲੈਂਦੀ? ਬਿਲਕੁਲ ਜੀ। ਚਲੋ ਠੀਕ ਹੋ ਗਿਆ ਜੀ, ਬਹੁਤ ਸ਼ੁਕਰੀਆ। ਇੱਧਰ ਦੀ ਫਿਰ ਤੁਹਾਨੂੰ ਇੱਕ ਦਫ਼ਾ ਦਿਖਾ ਦਿੰਦੇ ਹਾਂ ਜੀ। ਇਹ ਦੇਖੋ ਇਹ ਉਹ ਬਿਲਡਿੰਗ ਹੈ ਪਾਣੀ ਦੀ, ਮਾਸ਼ਾਅੱਲਾ ਬੜੀ ਪਿਆਰੀ ਜੀ ਬਿਲਡਿੰਗ ਹੈ। ਠੀਕ ਹੋ ਗਿਆ ਜੀ, ਆਪਣੇ ਭਰਾ ਨੂੰ ਆਪਣੀ ਦੁਆਵਾਂ ਯਾਦ ਰੱਖਣਾ ਜੀ, ਇਹ ਛੋਟੀ ਜਿਹੀ ਵੀਡੀਓ ਤੁਹਾਡੇ ਵਾਸਤੇ ਜੀ। ਬਾਕੀ ਇਨਸ਼ਾਅੱਲਾ ਮਿਲਦੇ ਹਾਂ ਫਿਰ ਅਗਲੇ ਵਲੋਗ ਵਿੱਚ। ਅੱਲਾ ਹਾਫਿਜ਼। ਠੀਕ ਹੋ ਗਿਆ ਜੀ, ਆਪਣੀ ਦੁਆਵਾਂ ਯਾਦ ਰੱਖਣਾ ਆਪਣੇ ਭਰਾ ਨੂੰ, ਅਤੇ ਅੱਜ ਦਾ ਵਲੋਗ ਤੁਹਾਡੇ ਵਾਸਤੇ ਛੋਟਾ ਜਿਹਾ, ਅਤੇ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਫੋਲੋ ਲਾਜ਼ਮੀ ਕਰ ਲੈਣਾ, ਅਤੇ ਆਪਣੇ ਪਿਆਰਾਂ ਨੂੰ ਢੇਰ ਸਾਰੀਆਂ ਮੁਹੱਬਤਾਂ ਦੇਣਾ ਪੈਣ, ਅਤੇ ਇਹੋ ਜਿਹੀਆਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦਾ ਰਹਾਂਗਾ। ਓਕੇ ਹੋ ਗਿਆ ਜੀ, ਅੱਲਾ ਹਾਫਿਜ਼।